ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸਕਾਈ ਪ੍ਰੋਡਕਸ਼ਨ ਆਕਾਸ਼ ਆਹੂਜਾ। ਅਤੇ ਅੱਜ ਆਪਾਂ ਜਿੱਦਾਂ ਕਿ ਟਾਈਟਲ ਤੋਂ ਪਤਾ ਲੱਗ ਗਿਆ ਹੋਣਾ ਤੁਹਾਨੂੰ, ਅੱਜ ਆਪਾਂ ਅਨਬੋਕਸਿੰਗ ਕਰਾਂਗੇ ਆਈਫੋਨ 13 ਪ੍ਰੋ ਮੈਕਸ, ਜੋ ਕਿ ਇਸ ਟਾਈਮ ਮੇਰੇ ਹੱਥ 'ਚ ਆ ਤਾਂ ਬਹੁਤ ਪਹਿਲਾਂ ਗਿਆ ਸੀ ਲਾਈਕ ਹੋ ਗਏ ਇਹਨੂੰ 2 ਵੀਕਸ, ਬਟ ਮੈਂ ਇਹਦੇ ਪ੍ਰਾਈਵੇਸੀ ਗਾਰਡ ਅਤੇ ਮੈਂ ਕਵਰ ਜਿਹੜਾ ਮੈਨੂੰ ਪਸੰਦ ਸੀ ਉਹ ਮੰਗਵਾਉਣਾ ਸੀ, ਉਹਦੇ 'ਤੇ ਟਾਈਮ ਲੱਗ ਗਿਆ ਸੀ ਅਤੇ ਫਾਈਨਲੀ ਉਹ ਇੱਥੇ ਨੇ ਤਾਂ ਮੈਂ ਓਪਨ ਕਰ ਸਕਦਾ। ਤਾਂ ਉਦੋਂ ਤੱਕ ਮੈਂ ਓਪਨ ਨਹੀਂ ਕੀਤਾ, ਹੁਣ ਮੈਂ ਮਤਲਬ ਕਰ ਸਕਦਾ। ਤਾਂ ਹੁਣ ਕਰਦੇ ਹਾਂ ਅਨਬੋਕਸਿੰਗ ਇਹਦੀ, ਤੁਸੀਂ ਸੁਣਿਓ ਆਵਾਜ਼ ASMR। ਇਸ ਵਾਰੀ ਇਹਨਾਂ ਨੇ ਆ ਦਿੱਤੀ ਜਿਹੜੀ ਮੈਂ ਸਲਿਪਸ ਵਗੈਰਾ ਕੱਟੀਆਂ ਨੇ, ਪਿੱਛੇ ਕੋਈ ਰੈਪ ਨਹੀਂ ਦਿੱਤਾ ਪਲਾਸਟਿਕ, ਕਹਿੰਦੇ ਪਲਾਸਟਿਕ ਰੈਪ ਨਾਲ ਵੀ ਸਾਡਾ ਇਨਵਾਇਰਮੈਂਟ ਦੇ ਅਕੋਰਡਿੰਗਲੀ ਉਹ ਕੰਜ਼ਪਸ਼ਨ ਜ਼ਿਆਦਾ ਹੋ ਜਾਂਦਾ, ਇਨਵਾਇਰਮੈਂਟ ਹਾਰਮ ਹੁੰਦਾ, ਤਾਂ ਕਰਕੇ ਆ ਸੀਗਾ। ਹੁਣ ਮੈਂ ਟੀਅਰ ਆਫ ਕਰਤੀ ਤਾਂ ਮਤਲਬ ਬਾਕਸ ਓਪਨ ਆ। ਹੁਣ ਆਪਾਂ ਇਹਨੂੰ ਸੀਲ ਨਹੀਂ ਕਹਿ ਸਕਦੇ, ਜਿਹੜਾ ਸੀਲ ਸੀਗਾ। ਅਤੇ ਹੇਅਰ ਇਟ ਇਜ਼ ਗਾਇਸ, ਸਿੱਧਾ ਹੀ ਬਾਹਰ ਨਿਕਲਣ ਨੂੰ ਆਈ ਜਾਂਦਾ ਸੀਗਾ, ਬਟ ਬਾਕਸ ਆ ਗਿਆ। ਪਹਿਲਾਂ ਮੈਂ ਤੁਹਾਨੂੰ ਫੋਨ ਦਿਖਾ ਦੇਣਾ, ਬਾਕਸ ਬਾਰੇ ਬਾਅਦ 'ਚ ਗੱਲ ਕਰਦੇ ਹਾਂ। ਸੋ ਹੇਅਰ ਇਜ਼ ਫੋਨ, ਸੀਰਾ ਬਲੂ ਕਲਰ ਆ, ਆਈਫੋਨ 13 ਪ੍ਰੋ ਮੈਕਸ 256 GB। ਅਤੇ ਡਿਜ਼ਾਇਨ ਮੈਨੂੰ ਬਹੁਤ ਵਧੀਆ ਲੱਗਿਆ ਇਹਦਾ, ਸਲਿਮ ਆ ਨਾਲੇ ਲਾਈਟ ਵੇਟ ਵੀ ਆ, ਐਡਾ ਕੋਈ ਹੈਵੀ ਨਹੀਂ ਹੈਗਾ। ਅਤੇ ਉੱਤੇ ਹੈਗੀ ਇਹਦੀ ਸੈਰੈਮਿਕ ਕੋਟਿੰਗ ਆ, ਤਾਂ ਬੈਕ ਜਿਹੜਾ ਗਲਾਸ ਹੁੰਦਾ ਉਹਨੂੰ ਪ੍ਰੋਟੈਕਸ਼ਨ ਜ਼ਿਆਦਾ ਮਿਲੂਗੀ। ਫਿਰ ਵੀ ਆਪਾਂ ਸਕਰੀਨ ਪ੍ਰੋਟੈਕਟਰ ਤਾਂ ਲਾ ਹੀ ਲੈਣਾ, ਕਵਰ ਵੀ ਪਾ ਲੈਣਾ, ਬਟ ਉੱਦਾਂ ਫੋਨ ਸਲਿਮ ਆ। ਫੋਨ 'ਚ ਮਤਲਬ ਕੋਈ ਉਹ ਇੱਦਾਂ ਨਹੀਂ ਵੀ ਲੁੱਕਸ ਨਹੀਂ ਵਧੀਆ, ਲੁੱਕਸ ਬਹੁਤ ਵਧੀਆ ਨੇ। ਇਹਨੂੰ ਔਨ ਵੀ ਕਰਦੇ ਹਾਂ ਪਹਿਲਾਂ। Here it is, iPhone 13 Pro Max। ਤਾਂ ਇਹਨੂੰ ਓਪਨ ਕਰਦੇ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ ਡੱਬੇ 'ਚ ਕੀ ਹੈ। ਇਹਦੇ ਬਾਕਸ 'ਚ ਸਿਰਫ ਇੱਕ ਟਾਈਪ C ਡਾਟਾ ਕੇਬਲ ਹੁੰਦੀ ਆ, ਅਡਾਪਟਰ ਤੁਹਾਨੂੰ ਬਾਏ ਕਰਨਾ ਪੈਣਾ, ਜੋ ਕਿ $45 ਪਤਾ ਨਹੀਂ ਕੁਛ ਡਾਲਰ ਦਾ ਵਾ ਸਿਰਫ ਆ। ਅਤੇ ਆ ਜਿਹੜੀ ਯੂਜ਼ਰ ਮੈਨੂਅਲ ਹੁੰਦੀ, ਐਪਲ ਸਟਿੱਕਰਸ ਹੁੰਦੇ ਇਹਦੇ 'ਚ, ਦਾ ਪਿਨ ਐਂਡ there is one Apple sticker only। ਹੁਣ ਐਪਲ ਸਟਿੱਕਰ ਵੀ ਘੱਟ ਕਰਤੇ ਦੇ, ਪਹਿਲਾਂ 2 ਦਿੰਦੀ ਸੀ ਹਰ ਫੋਨ ਨਾਲ, ਹੁਣ 1 ਹੀ ਹੈ। ਇਟਸ ਓਕੇ, ਐਪਲ ਵਾਲੇ ਆ ਕੁਛ ਵੀ ਕਰ ਸਕਦੇ ਆ, ਰਾਈਟ। ਤਾਂ ਇਹਨੂੰ ਰੱਖ ਦਈਏ ਸਾਈਡ 'ਚ। ਕਿਉਂਕਿ ਬਾਕਸ 'ਚ ਹੋਰ ਕੁਛ ਨਹੀਂ ਹੈਗਾ, ਬਾਕਸ ਦੀ ਆਪਾਂ ਨੂੰ ਕੋਈ ਨੀਡ ਨਹੀਂ ਹੁਣ, ਕਿਉਂਕਿ ਮੇਰੇ ਕੋਲ ਚਾਰਜਰ ਹੈਗਾ ਮੇਰੇ ਓਲਡ ਫੋਨ ਦਾ। ਤਾਂ ਸਪੈਸੀਫਿਕੇਸ਼ਨ ਲਿਖੀਆਂ 13 ਪ੍ਰੋ ਮੈਕਸ UBS। ਫੋਨ ਨੂੰ ਕਰਦੇ ਹਾਂ ਔਨ। Here it is, ਹੋ ਗਿਆ ਉਹ। ਦੇਖੋ ਕਿੱਦਾਂ ਦਾ, ਫੋਨ ਦਾ ਵੀ ਪਤਾ ਲੱਗ ਜਾਣਾ। ਹੈਲੋ, ਇਹਨਾਂ ਨੇ ਜਿਹੜੀ ਐਨੀਮੇਸ਼ਨ ਆਉਂਦੀ ਆ ਉਹ ਚੇਂਜ ਕਰਤੀ, ਹੁਣ ਡਿਫਰੈਂਟ ਉਹਦੇ 'ਚ ਆਉਂਦੀ ਹੈ। ਬੈਟਰੀ ਇਸ ਟਾਈਮ ਫੁੱਲ ਸ਼ੋ ਹੋ ਰਹੀ ਆ। ਦੇਖੋ ਅੱਗੇ ਦਾ ਕਰਦੇ ਔਨ ਕਰਕੇ ਕੈਮਰਾ ਵਗੈਰਾ ਇਹਦੀ ਟੈਸਟਿੰਗ। hello check yeah, so welcome back guys। ਆਪਾਂ ਰਿਵਿਊ ਕਰਨ ਲੱਗੇ ਹਾਂ ਫੋਨ ਦਾ, ਜਿਹਦਾ ਪਹਿਲਾਂ ਅਨਬੋਕਸ ਕੀਤਾ। ਆਹ ਵੀਡੀਓ ਮੈਂ 1 ਵੀਕ ਅਤੇ 3-4 ਦਿਨ ਬਾਅਦ ਬਣਾ ਰਿਹਾ ਵਾ। ਇਟਸ ਬੀਨ ਆਲਮੋਸਟ ਅ ਵੀਕ ਐਂਡ 3 days। ਸੋ ਫੋਨ ਮੈਂ ਯੂਜ਼ ਕਰ ਰਿਹਾ ਆਲਰੇਡੀ, ਗਾਰਡ ਵਗੈਰਾ ਮੈਂ ਲਾ ਲਿਆ ਵਾ, ਅਤੇ ਫੋਨ ਆ ਰਿਹਾ ਆਈਫੋਨ 13 ਪ੍ਰੋ ਮੈਕਸ 256 GB।
ਤੇ ਫੋਨ ਦੇ ਬਾਰੇ ਜਿਹੜਾ ਮੈਂ ਰਿਵਿਊ ਕੀਤਾ ਤਾਂ ਇੱਕ ਤੇ ਇਹਦੇ ਕੈਮਰੇ ਬਹੁਤ ਵਧੀਆ ਪੁਰਾਣੇ ਨਾਲੋਂ, ਮਾਈਕਰੋ ਲਾਈਕ ਕੈਮਰਾਜ਼ ਨੇ ਇਹਦੇ, ਮੈਕਰੋ ਵੀ ਦਿੱਤਾ ਇਹਦੇ 'ਚ ਤੇ ਪੋਰਟਰੇਟ ਵੀ ਦਿੱਤਾ ਵੱਡਾ, 3x ਜ਼ੂਮ ਆ, ਜਿਹੜੀ ਕਿ 12 'ਚ ਸੀਗੀ 2.5 ਤੇ 11 'ਚ ਸੀਗੀ 1 ਆਈ ਗੈਸ, ਜ਼ੂਮ ਐਕਸ ਨਹੀਂ 2 ਸੀਗੀ, ਤੇ 12 'ਚ 2.5 ਤੇ 13 'ਚ 3, ਜਿਹੜਾ ਪੋਰਟਰੇਟ ਮੋਡ ਆ ਉਹਦੇ 'ਚ ਜ਼ੂਮ ਫੀਚਰ। ਬਟ ਤੇ ਪਰਫੋਰਮੈਂਸ ਇਹਦੇ ਚਿਪ ਵੱਡੀ ਆ ਤਾਂ ਪਰਫੋਰਮੈਂਸ ਬਹੁਤ ਵਧੀਆ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਆ ਬਹੁਤ ਮਤਲਬ ਫਾਸਟ ਪੇਸਿੰਗ ਆ ਜਦੋਂ ਆਪਾਂ ਕਰਦੇ ਹਾਂ 120 ਗੀਗਾਹਰਟਸ ਆ, ਤੇ ਦੂਜਾ ਜਿਹੜਾ ਹੁੰਦਾ ਵਾ ਜਿਹੜੇ ਦੂਜੇ ਪੁਰਾਣੇ ਫੋਨ ਉੱਦਾਂ ਵੀ ਹੁੰਦੇ ਉਹ ਹੁੰਦੇ 60 ਗੀਗਾਹਰਟਸ ਆਈ ਥਿੰਕ। ਤੇ ਕਲਰ ਬਹੁਤ ਵਧੀਆ ਇਹਦਾ, ਮਤਲਬ ਜੇ ਤੁਸੀਂ ਇਨ ਹੈਂਡ ਯੂਜ਼ ਕਰੋਗੇ ਤਾਂ ਮਤਲਬ ਕੈਮਰਾ ਇਜ਼ ਨੋਟ ਡੂਇੰਗ ਦ ਜਸਟਿਸ ਰਾਈਟ। ਤੁਸੀਂ ਇਨ ਹੈਂਡ ਫੜੋਗੇ ਤਾਂ ਤੁਹਾਨੂੰ ਬਹੁਤ ਵਧੀਆ ਲੱਗਣਾ, ਉੱਦਾਂ ਕੈਮਰੇ 'ਚ ਵਾਈਟ ਵੀ ਲੱਗ ਸਕਦਾ ਵਾ ਕਿ ਵਾਈਟ ਕਲਰ, ਬਟ ਇਹਦਾ ਕਲਰ ਮਤਲਬ ਬਹੁਤ ਵਧੀਆ ਵਾ, ਡਾਰਕ ਬਲੂ ਨਾਲੋਂ ਜੇ ਤੁਸੀਂ ਕੰਪੇਅਰ ਕਰੋਗੇ ਤਾਂ ਬਹੁਤ ਵਧੀਆ ਡਾਰਕ ਬਲੂ ਨਾਲੋਂ। ਬਟ ਯਾ ਆਈ ਲਾਈਕ ਦ ਫੋਨ ਐਂਡ ਇਟਸ ਟੂ ਫਾਸਟ। ਅਤੇ ਬਾਕੀ ਸਾਰੇ ਫੀਚਰ ਮੈਨੂੰ ਕੈਮਰਾ ਚਾਹੀਦਾ ਸੀ, ਕੈਮਰਾ ਵਧੀਆ, ਅਤੇ ਵੀਡੀਓ 'ਚ ਜਿਹੜਾ ਸਿਨੇਮੈਟਿਕ ਮੋਡ ਆ ਉਹ ਮੈਂ ਯੂਜ਼ ਨਹੀਂ ਕੀਤਾ, ਮਤਲਬ ਮੈਂ ਵੀਡੀਓ ਨਹੀਂ ਬਣਾਈ ਉਹਦੇ ਨਾਲ ਕੋਈ, ਬਟ ਉੱਦਾਂ ਮੈਂ ਯੂਜ਼ ਕਰਕੇ ਦੇਖਿਆ ਵਾ, ਜਿੱਦਾਂ ਕੈਨ ਆਈ ਸ਼ੋ ਯੂ ਸਿਨੇਮੈਟਿਕ। ਸੋ ਤੁਸੀਂ ਜਿੱਦਾਂ ਕਿ ਦੇਖ ਸਕਦੇ ਹੋ ਮੇਰੇ ਫੇਸ 'ਤੇ ਫੋਕਸ ਹੋ ਗਿਆ ਹੋਣਾ, ਜਿੱਦਾਂ ਮੈਂ ਉਹਦੇ ਵੱਲ ਦੇਖਾਂਗਾ ਤਾਂ ਇਟਸ ਗੋਨਾ ਡੂ ਅ ਫੋਕਸ, ਬਟ ਆ ਜਿਹੜਾ ਮੇਰਾ ਕੈਮਰਾ ਵਾ ਜਿਹਦੇ ਮੈਂ ਰਿਕਾਰਡ ਕਰ ਰਿਹਾ ਉਹ ਇਹਨੂੰ ਫੋਕਸ ਨਹੀਂ ਕਰੂਗਾ ਆਈ ਗੈਸ, ਜਿਹੜਾ ਮੋਬਾਈਲ ਵਾਲੀ ਸਕਰੀਨ ਆ। ਬਟ ਯਾ ਦ ਕੈਮਰਾ ਇਜ਼ ਗੁੱਡ, ਦ ਸਿਨੇਮੈਟਿਕ ਫੀਚਰ ਇਜ਼ ਗੁੱਡ ਐਂਡ ਕਲਰ ਇਜ਼ ਗੁੱਡ ਐਂਡ ਇਟਸ ਫਾਸਟ, ਬੇਸਿਕਲੀ ਫਾਸਟ ਵੀ ਬਹੁਤ ਫੋਨ ਤਾਂ ਵਧੀਆ ਗੱਲ ਆ ਉਹਦੇ ਨਾਲ। ਅਤੇ ਮੈਕਰੋ ਦੀ ਮੈਂ ਫੋਟੋਗ੍ਰਾਫੀ ਤੁਹਾਨੂੰ ਦਿਖਾ ਦਿੰਦਾ, ਮੈਂ ਐਡ ਵੀ ਕਰ ਦਾਂਗਾ ਇੱਥੇ ਜੇ ਤੁਸੀਂ ਦੇਖਣੀ ਹੈ। ਮੈਂ ਇਹਦੇ ਮੈਕਰੋ ਨਾਲ ਇੱਕ ਫੋਟੋ ਕੀਤੀ ਸੀ ਕਲਿੱਕ, ਮੈਂ ਐਡ ਕਰਦਾ, ਅਤੇ ਆਹ ਅਤੇ ਪੋਰਟਰੇਟ ਨਾਲ ਵੀ ਕੀਤੀ ਸੀ, ਮੈਂ ਪੋਰਟਰੇਟ ਨਾਲ ਫੋਟੋ ਕਲਿੱਕ ਕੀਤੀ ਸੀ ਮੈਂ ਆਹ, ਐਂਡ ਆਈ ਫੀਲ ਇਟਸ ਗੁੱਡ, ਇਟਸ ਲਾਈਕ ਯੂ ਆਰ ਹੈਵਿੰਗ ਅ ਕੈਮਰਾ ਇਨ ਯੂਰ ਪੋਕਟ, ਮਤਲਬ DSLR ਅਕੋਰਡਿੰਗ ਮਤਲਬ ਟੂ DSLR ਇਹ ਤਾਂ ਫਿਰ ਲਾਈਕ DSLR ਤੇ ਬਹੁਤ ਵੱਡੀ ਚੀਜ਼ ਹੋ ਗਈ ਰਾਈਟ, ਬਟ ਅਕੋਰਡਿੰਗ ਟੂ ਫੋਨ ਅਤੇ ਉਹਦਾ ਕੈਮਰਾ ਬਾਕੀਆਂ ਨਾਲੋਂ DSLR ਕੰਪੈਰੀਜ਼ਨ ਬਹੁਤ ਵਧੀਆ ਇਹਨਾਂ ਨੇ ਕਰਤਾ। ਐਜ਼ ਸਿਨੇਮੈਟਿਕ ਮੋਡ ਹੁਣੇ ਫਸਟ ਫੋਨ ਆ ਜਿਹਦੇ 'ਚ ਆਇਆ, ਆਈ ਹੋਪ ਸੋ ਕਿ ਆ ਅਪਡੇਟ 'ਚ ਔਰ ਉਹਨੂੰ ਮਤਲਬ ਕਰਨਗੇ ਵਧੀਆ, ਕਿਉਂਕਿ ਹੁਣ ਜਿਹੜਾ ਸਿਨੇਮੈਟਿਕ ਮੋਡ ਆ ਉਹਦੇ ਨਾਲੋਂ ਮਾੜਾ ਜਿਹੜਾ ਫੋਕਸ ਇਸ਼ੂਜ਼ ਆ ਉਹ ਲਾਈਕ ਤੁਹਾਡੇ ਫੇਸ 'ਤੇ ਬਲਰ ਆ ਜਾਂਦਾ, ਬੋਡੀ 'ਤੇ ਮਾੜਾ ਬਲਰ ਕਦੇ ਆ ਜਾਂਦਾ ਵਾ, ਉੱਦਾਂ ਹਜੇ ਜਿੱਦਾਂ ਕਿ ਉਹ ਬੀਟਾ ਵਰਜ਼ਨ ਆ ਰਾਈਟ, ਜੇ ਓਫੀਸ਼ੀਅਲੀ ਉਹ ਇੰਪਰੂਵਮੈਂਟਸ ਕਰਨਗੇ ਤਾਂ ਬਹੁਤ ਵਧੀਆ ਗੱਲ ਹੋਊਗੀ। ਅਤੇ ਇੱਕ ਹੋਰ ਗੱਲ, iPhone 13 Pro Max ਆ ਜਿਹੜਾ ਉਹ ਸਭ ਤੋਂ ਫਾਸਟੈਸਟ ਸੈਲਿੰਗ ਫੋਨ ਬਣ ਗਿਆ ਵਾ ਐਪਲ ਦਾ ਲਾਸਟ ਵੀਕ ਹੈਗਾ ਸੀ, ਕਿਉਂਕਿ ਇਹਦੇ ਜਿਹੜੇ ਪ੍ਰੀ ਆਰਡਰਸ ਆ ਉਹ ਵੀ ਪਹਿਲੇ ਨਾਲੋਂ ਸਭ ਤੋਂ ਜ਼ਿਆਦਾ, ਜਿੰਨੇ ਫੋਨ ਤੱਕ ਹੁਣ ਪ੍ਰੀ ਆਰਡਰਸ ਆਏ ਨੇ ਉਹਦੇ ਨਾਲੋਂ ਸਭ ਤੋਂ ਜ਼ਿਆਦਾ ਪ੍ਰੀ ਆਰਡਰਸ ਇਹਦੇ ਆਏ ਨੇ iPhone 13 Pro Max ਦੇ। ਤਾਂ ਇਹ ਚੀਜ਼ ਐਪਲ ਦਾ ਲੋਕੀ ਤੁਹਾਨੂੰ ਪਤਾ ਕਰੇਜ਼ ਬਹੁਤ ਆ। ਦੈਟਸ ਇਟ। ਆਹ ਰਿਵਿਊ ਕੀਤਾ, ਮੈਨੂੰ ਫੋਨ ਬਹੁਤ ਵਧੀਆ ਲੱਗਿਆ। ਪੁਰਾਣੇ ਫੋਨ ਨਾਲ ਮੇਰੇ ਕੋਲ 11 Pro Max ਆ ਜਿਹਦੇ 'ਤੇ ਮੈਂ ਡਿਸਪਲੇ ਦੇਖ ਰਿਹਾ ਇਸ ਟਾਈਮ, ਇੱਧਰ ਆ ਜਿਹੜਾ ਉੱਧਰ ਕੈਮਰਾ ਪਿਆ, ਇੱਧਰ ਮੈਂ ਡਿਸਪਲੇ ਦੇਖ ਰਿਹਾ ਉਹਦੇ 'ਚ ਲੱਗੀ ਹੈ। ਅਤੇ ਮੇਰੇ ਕੋਲ ਸਭ ਤੋਂ ਮੇਰਾ ਓਲਡੈਸਟ ਫੋਨ ਆ ਉਹ ਸੀਗਾ 7+ ਟਰਨਡ ਆਫ ਆ, ਅਤੇ ਇਹਦੀ ਸਕਰੀਨ ਮਾੜੀ ਜਿਹੀ ਕਰੈਕ ਆ 7+ ਜੈਟ ਬਲੈਕ। ਅਤੇ 11 Pro Max ਨਾਲੋਂ ਬਹੁਤ ਅਪਡੇਟ ਫੀਚਰਸ ਨੇ ਅਤੇ ਵਧੀਆ ਵਾ। ਮੈਂ ਰਿਕਮੈਂਡ ਕਰੂੰਗਾ ਕਿ ਜਿਹੜੇ ਬੰਦੇ ਲੈਣਾ ਚਾਹੁੰਦੇ ਆ ਉਹ ਲੈ ਸਕਦੇ ਆ, ਜੇ ਤੁਹਾਡੇ ਬਜਟ ਮਤਲਬ ਇਫ ਯੂ ਆਰ ਰੈਡੀ ਟੂ ਬਾਏ ਦੈਨ ਜਸਟ ਗੋ ਬਾਏ ਇਟ, ਇਟਸ ਅ ਗੁੱਡ ਫੋਨ। ਠੀਕ ਹੈ। ਅਤੇ ਦੂਜੀ ਗੱਲ ਹੋਰ ਫੀਚਰ ਇਹਦੇ 'ਚ ਹੁਣ ਤਾਂ ਆਈ ਥਿੰਕ ਸਾਰੇ iOS 'ਚ ਆ ਗਿਆ ਆ ਜਿਹੜਾ ਕਾਪੀ ਟੈਕਸਟ ਫੀਚਰ ਆ, ਜਦੋਂ ਆਪਾਂ ਕਿਸੇ ਵੀ ਫੋਟੋ 'ਚੋਂ ਟੈਕਸਟ ਕਾਪੀ ਕਰ ਸਕਦੇ ਹਾਂ, ਉਹ ਨਵੇਂ iOS 'ਚ ਆਇਆ, ਉੱਦਾਂ ਫੋਨ 'ਚ ਨਹੀਂ ਆਇਆ, ਬਟ ਜਿਹੜਾ iOS 13 ਇਹਦੇ ਨਾਲ ਲਾਂਚ ਕੀਤਾ ਉਹਨਾਂ ਨੇ ਉਹਦੇ 'ਚ ਹੀ ਆਇਆ। ਅਤੇ ਦੂਜੀ ਚੀਜ਼ ਇਹਦੀ ਫੋਟੋ ਸਕਿੱਲਸ ਬਹੁਤ ਵਧੀਆ, ਕੈਮਰਾ ਸਕਿੱਲਸ ਬਹੁਤ ਵਧੀਆ, ਜਿੱਦਾਂ ਮਤਲਬ ਮੈਕਰੋ ਵੀ ਤੁਸੀਂ ਖਿੱਚ ਸਕਦੇ ਹੋ, ਕਲਰ ਕੁਆਲਿਟੀ ਅੱਛੀ ਆ, ਕਲਰ ਕੁਆਲਿਟੀ
ਇਹਨਾਂ ਨੇ ਪਤਾ ਨਹੀਂ ਕਿੰਨੇ ਬਿਟਸ ਵਧਾਤੇ ਆ ਕਲਰ ਦੇ, ਕਲਰ ਵੀ ਬਹੁਤ ਵਧੀਆ ਬਿਟਸ ਮਤਲਬ ਜਿਹੜਾ ਉਹ ਆ, ਅਤੇ ਨੋਚ ਛੋਟੀ ਕਰਤੀ ਹੈ, ਯੂ ਕੈਨ ਸੀ ਦਿਸ ਜਿਹੜੀ ਨੋਚ ਆ ਉੱਤੇ ਵਾਲੀ, ਪਹਿਲੇ ਵਾਲੇ ਜਿਹੜੇ ਸੀਗੇ ਮਾਡਲਸ ਉਹਦੇ 'ਚ ਬਹੁਤ ਵੱਡੀ ਸੀਗੀ, ਅਤੇ ਜਿਹੜਾ ਸਪੀਕਰ ਸੀਗਾ ਉਹ ਇਨ ਬਿਟਵੀਨ ਨੋਚ ਸੀਗਾ, ਹੁਣ ਸਪੀਕਰ ਸਿਰਫ ਉੱਤੇ ਆ ਥੋੜ੍ਹਾ ਜਿਹਾ, ਅਤੇ ਨੋਚ ਬਹੁਤ ਛੋਟੀ ਕਰਤੀ ਲਾਈਕ ਪਹਿਲਾਂ ਨਾਲੋਂ। ਅਤੇ ਹੋਰ ਫੀਚਰ ਇਹਦੇ 'ਚ ਤੁਸੀਂ ਆਈ ਥਿੰਕ 11 Pro 'ਚ ਵੀ ਹੋ ਸਕਦੇ ਆ ਉਹ ਸਾਰੇ ਫੀਚਰ ਜਿਹੜੇ ਇਹਦੇ 'ਚ ਆ, ਫੀਚਰ ਕੁਛ ਨਵੇਂ ਮਤਲਬ ਜਿਹੜੇ ਸੀਗੇ ਉਹ ਆਏ, ਬਟ ਕੋਈ ਇੱਦਾਂ ਦਾ ਫੀਚਰ ਨਹੀਂ ਆਇਆ ਜਿਹੜਾ ਸਿਰਫ ਇਹਦੇ 'ਚ ਹੋਵੇ ਇੰਸਟੈਡ ਆਫ ਸਿਨੇਮੈਟਿਕ ਮੋਡ। ਮੈਂ ਉੱਦਾਂ ਕਹਿ ਰਿਹਾ ਜਿਹੜੇ ਐਪਲੀਕੇਸ਼ਨਸ ਵਗੈਰਾ ਸਿਨੇਮੈਟਿਕ ਮੋਡ ਤੇ ਓਬਵੀਅਸਲੀ ਸਿਰਫ ਇਹਦੇ 'ਚ ਆ, ਅਤੇ ਸਪੀਕਰਸ ਬਹੁਤ ਵਧੀਆ ਨੇ ਇਹਦੇ। ਆਈ ਕੈਨ ਸ਼ੋ ਯੂ ਸਮਥਿੰਗ, ਆਈ ਥਿੰਕ ਸੋ ਕਾਪੀਰਾਈਟ ਆ ਸਕਦਾ ਬਟ ਦੈਟਸ ਓਕੇ, ਮੈਂ ਥੋੜ੍ਹਾ ਜਿਹਾ ਚਲਾ ਦਿੰਦਾ। ਇਹਦੀ ਜਿਹੜੀ ਫੁੱਲ ਆਵਾਜ਼ ਕਰਕੇ ਤੁਸੀਂ ਸੁਣਦੇ ਹੋ, ਬਹੁਤ ਕਲੀਅਰਟੀ ਆਵਾਜ਼ 'ਚ, ਅਤੇ ਸਪੀਕਰ ਵੱਡੇ ਆ ਇਹਦੇ, ਐਕਚੁਅਲੀ ਵੱਡੇ ਆ ਦੂਜੇ ਮੋਡਲਸ ਨਾਲ ਕੰਪੈਰੀਜ਼ਨ ਜੇ ਕੀਤਾ ਜਾਵੇ। ਦੈਟਸ ਇਟ, ਆ ਸੀਗਾ ਆਈ ਐਮ ਇੰਜੋਇੰਗ iPhone 13 Pro Max, ਅਤੇ ਰਿਕਮੈਂਡ ਵੀ ਕਰੂੰਗਾ ਜਿਹੜੇ ਲੈਣਾ ਚਾਹੁੰਦੇ ਆ ਉਹ ਲੈ ਸਕਦੇ ਆ, ਗੁੱਡ ਫੋਨ ਆ, ਅਤੇ ਇਹਦੀ ਵੇਟ ਬਹੁਤ ਹੈ ਐਜ਼ ਇਟਸ ਮੋਸਟ ਸੈਲਿੰਗ ਫੋਨ ਫਰੋਮ ਐਪਲ, ਅਤੇ ਹੁਣ ਐਪਲ ਦਾ ਸਭ ਤੋਂ ਵੱਡਾ ਫੋਨ ਵੀ ਇਹੀ ਹੈ ਆਈ ਥਿੰਕ 13 Pro Max ਹੀ ਆ, ਅਤੇ ਤੁਸੀਂ ਲੈ ਸਕਦੇ ਹੋ। ਵੇਟਿੰਗ ਟਾਈਮ ਇਟਸ 3 to 4 weeks, ਬਟ ਲੋਕ ਦੱਸਦੇ ਆ ਕਿ ਕਈਆਂ ਦਾ 2 weeks 'ਚ ਵੀ ਆ ਗਿਆ ਵਾ, ਸੋ ਇਟਸ ਅਪ ਟੂ ਐਪਲ ਵੀ ਤੁਹਾਨੂੰ ਕਿੰਨੇ ਟਾਈਮ 'ਚ ਆਉਂਦਾ ਕਿੰਨੇ ਟਾਈਮ 'ਚ ਨਹੀਂ। ਅਤੇ ਔਨ ਦਿਸ ਨੋਟ ਇਟਸ ਓਕੇ ਦ ਵੀਡੀਓ, ਪੀਸ ਆਊਟ।